ਵੀਰਾਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ। ਜਿਹੜਾ ਅੱਜ ਦੀ ਵੀਡੀਓ ਵਿੱਚ ਜਿਹੜਾ ਸਾਡਾ ਟਰੈਕਟਰ ਹੈ ਤੇ ਉਹਦਾ ਮੈਂ ਕੀਤਾ ਸੀ ਈਜ਼ੀਆਰ ਸਿਸਟਮ ਜਿਹੜਾ ਉਹ ਕਲੀਨ, ਤੇ ਜਿਹੜੀ ਟਰੈਕਟਰ ਦੀ ਢੋਲਕੀ ਸੀ ਜਿਹਦੀ ਮਤਲਬ ਵੀ ਧੂੰਆਂ ਨਿਕਲਦਾ ਉਹ ਵੀ ਥੋੜੀ ਜਿਹੀ ਲੀਕ ਸੀ, ਤੇ ਨਾਲ ਦੀ ਨਾਲ ਜਿਹੜੀ ਢੋਲਕੀ ਸੀ ਟਰੈਕਟਰ ਦੀ ਉਹਨੂੰ ਵੀ ਸੈਟਿੰਗ ਕਰਾ ਕੇ ਲੈ ਕੇ ਆਂਦਾ ਸੀ। ਜਿਹੜੇ ਕੁਛ ਟੰਕੇ ਲੱਗਣ ਵਾਲੇ ਸੀ ਜਿਹਦੀ ਜਿਹੜਾ ਧੂੰਆਂ ਸੀ ਉਹ ਲੀਕ ਕਰਦਾ ਸੀ, ਤੇ ਉਹ ਵੀ ਸੈਟਿੰਗ ਕਰਵਾਤੀ ਆ ਕਿਉਂਕਿ ਗਾਂ ਸੀਜ਼ਨ ਆ ਰਿਹਾ, ਤੇ ਸੀਜ਼ਨ ਦੇ ਵਿੱਚ ਜਿਹੜੀ ਢੋਲਕੀ ਉਹਦੀ ਚੰਗਿਆੜੇ ਨਿਕਲ ਕੇ ਤੇ ਜਿਹੜਾ ਕਣਕ ਦਾ ਹੁੰਦਾ ਜਿਹੜਾ ਨਾੜ ਉਹਨੂੰ ਅੱਗ ਲੱਗਣ ਦਾ ਡਰ ਸੀ, ਤੇ ਉਹ ਵੀ ਸੈਟਿੰਗ ਕਰਵਾ ਦਿੱਤੀ ਹੈ। ਤੇ ਈਜ਼ੀਆਰ ਜਿਹੜਾ ਸਿਸਟਮ ਸੀ ਉਹ ਵੀ ਪੈਟਰੋਲ ਪਾ ਕੇ ਬਿਲਕੁਲ ਕਲੀਨ ਕਰ ਦਿੱਤਾ। ਤੇ ਹੁਣ ਆਪਾਂ ਕਰਦੇ ਹਾਂ ਟਰੈਕਟਰ ਦੇ ਉੱਤੇ ਜਿਹੜੀ ਢੋਲਕੀ ਤੇ ਲਾਇਸੈਂਸਰ ਉਹ ਫਿੱਟ ਕਰਦੇ ਹਾਂ। ਟਰੈਕਟਰ ਜਿਹੜਾ ਉਹ ਲੱਗਿਆ ਸੀ ਛੱਡ ਥੱਲੇ, ਤੇ ਟਰੈਕਟਰ ਮੈਂ ਹੁਣੇ ਬਾਹਰ ਲੈ ਕੇ ਆਉਣਾ ਤੇ ਉੱਤੇ ਕਰਦੇ ਹਾਂ ਲਾਇਸੈਂਸਰ ਉੱਤੇ ਢੋਲਕੀ ਫਿੱਟ। ਟਰੈਕਟਰ ਦੀ ਜਿਹੜੀ ਢੋਲਕੀ ਪਈ ਹੈ ਉਹ ਢੋਲਕੀ ਆ ਜਿਹੜੀ ਹੈ ਨਾ, ਤੇ ਇਹ ਪਹਿਲਾਂ ਮਤਲਬ ਕਿ ਜਿਸ ਤਰ੍ਹਾਂ ਆ ਤੁਸੀਂ ਦੇਖ ਸਕਦੇ ਹੋ ਇਹਦੇ ਵਿੱਚ ਜਿਹੜਾ ਧੂੰਆਂ ਉਹ ਲੀਕ ਕਰਦਾ ਸੀ ਇੱਧਰੋਂ ਦੀ ਆੜੀ ਪੂਰੇ ਟੋਚਲ ਵਾ ਕੇ ਲੈ ਕੇ ਆਉਂਦੇ ਸੀ। ਇਹ ਸਾਰੀ ਫੜੀ ਪਈ ਸੀ ਇੱਧਰੋਂ ਵੀ ਤੇ ਇੱਧਰੋਂ ਵੀ, ਤੇ ਇਹਨੂੰ ਬਿਲਕੁਲ ਜਿਹੜਾ ਹੁਣ ਠੀਕ ਕਰਵਾ ਲੈਂਦਾ ਵਾ। ਤੇ ਇਸ ਤੋਂ ਬਾਅਦ ਹੁਣ ਜਿਹੜਾ ਥੋੜੇ ਬਹੁਤ ਇਹ ਰਹਿ ਗਏ ਨਾ ਦਾਣੇ ਜਿਹੜੇ ਟੋਚਲ ਲੱਗੇ ਹੁੰਦੇ ਆ ਤੇ ਵੈਲਡਿੰਗ ਹੋਇਆ ਤਾਂ ਥੋੜ੍ਹੇ ਦਾਣੇ ਰਹਿ ਗਏ, ਤੇ ਇਹਨੂੰ ਆਪਾਂ ਗ੍ਰਾਈਂਡਰ ਦੇ ਨਾਲ ਠੀਕ ਕਰ ਲੈਂਦੇ ਆ। ਜਿਸ ਤਰ੍ਹਾਂ ਮੈਂ ਪਹਿਲਾਂ ਦੱਸਿਆ ਸੀ ਕਿ ਜਿਹੜਾ ਟਰੈਕਟਰ ਲੱਗਿਆ ਉਹ ਸਾਈਡ ਥੱਲੇ, ਤੇ ਪਹਿਲਾਂ ਮੈਂ ਇਹਨੂੰ ਗ੍ਰਾਈਂਡ ਕਰ ਲਵਾਂ ਜਿਹੜੇ ਮਾੜੇ ਮੋਟੇ ਰਹਿ ਗਏ ਆ ਨਾ ਉਹਦੇ ਬਿਲਡਿੰਗ ਦੇ ਦਾਣੇ ਦੂਣੇ ਜਿਹੇ ਲੱਗੇ ਜਿਹੜੇ ਉਹ ਮੈਂ ਠੀਕ ਕਰਕੇ ਫਿਰ ਟਰੈਕਟਰ ਨੂੰ ਲੈ ਕੇ ਤੇ ਫਿਰ ਉਹਨੂੰ ਸੈੱਟ ਕਰ ਦਿੰਦੇ ਉੱਤੇ। ਬਿਲਡਿੰਗ ਸੈੱਟ ਦਾ ਜਿਹੜਾ ਪੂਰਾ ਲੱਗਿਆ ਹੁੰਦਾ ਨਾ, ਤੇ ਉਹ ਬਿਲਕੁਲ ਕਲੀਨ ਕਰ ਦਿੱਤਾ ਤੇ ਉਹਨੂੰ ਐ ਪੂਰਾ ਗ੍ਰਾਈਂਡ ਕਰ ਦਿੱਤਾ। ਹੁਣ ਮੈਂ ਟਰੈਕਟਰ ਨੂੰ ਖੁੱਲੀ ਜਗ੍ਹਾ ਤੇ ਲਾ ਕੇ ਤੇ ਲਾਇਸੈਂਸਰ ਤੇ ਢੋਲਕੀ ਫਿੱਟ ਕਰਦੇ ਹਾਂ।
ਜਿਹੜਾ ਈਜ਼ੀਅਰ ਇਹਦੀ मैं कल पेट्रोल ਨਾਲ बिल्कुल सफाई कर ਦਿੱਤੀ ਸੀ ਤੇ ਇੱਥੋਂ ਭੱਠੀ ਖੋਲੀ ਆਪਾਂ ਜਿਹਨੂੰ ਢੋਲਕੀ ਬੋਲ ਦਿੰਦੇ ਆ ਤੇ ਲਾਇਸੈਂਸਰ ਵੀ ਬਿਲਕੁਲ ਕਲੀਨ ਕੀਤਾ ਮੈਂ ਤੇ ਇੱਥੋਂ ਜਿਹੜੀ ਢੋਲਕੀ ਇੱਥੇ ਫਿੱਟ ਹੁੰਦੀ ਤੇ ਇੱਥੋਂ ਬਹੁਤ ਧੂੰਆਂ ਆਉਂਦਾ ਸੀ ਤੇ ਚੰਗਿਆੜੇ ਵੀ ਨਿਕਲਦੇ ਸੀ ਉਹਦੇ ਨਾਲ ਤੇ ਉਹਦੀ ਹੈਗੀ ਆ ਢੋਲਕੀ ਉਹ ਤਾਂ ਆਪਾਂ ਵੈਲਡਿੰਗ ਕਰਵਾ ਕੇ ਜਿੱਥੇ ਮਾੜੇ ਮੋਟੇ ਲੱਗਣੇ ਗੈਸ ਵੈਲਡਿੰਗ ਕਰਵਾ ਕੇ ਸੈਟਿੰਗ ਕਰ ਦਿੱਤੀ ਆ ਤੇ ਲਾਇਸੈਂਸਰ ਤਾਂ ਬਿਲਕੁਲ ਓਕੇ ਸੀ ਤੇ ਈਜ਼ੀਆਰ ਸਿਸਟਮ ਜਿਹੜਾ ਇਹ ਸੀ ਇਹ ਪੈਟਰੋਲ ਪਾ ਕੇ ਪੂਰਾ ਕਲੀਨ ਕੀਤਾ ਹੈ ਤੇ ਹੁਣ ਆਪਾਂ ਫਿੱਟ ਕਰਦੇ ਹਾਂ ਇਹਦੇ ਉੱਤੇ ਢੋਲਕੀ ਤੇ ਲਾਇਸੈਂਸਰ ਤੇ ਢੋਲਕੀ ਦੀਆਂ ਇਹ ਸਿੰਮਾਂ ਜਿਹੜੀਆਂ ਤੇ ਸਿੰਮਾਂ ਨੂੰ ਬਿਲਕੁਲ ਪ੍ਰੋਪਰ ਤਰੀਕੇ ਨਾਲ ਸੈੱਟ ਕਰ ਲਈਏ ਢੋਲਕੀ ਉਹ ਫਿੱਟ ਕਰ ਦਿੱਤੀ ਆ ਸਾਰੇ ਸਕਰੂ ਜਿਹੜੇ ਉਹਦੇ ਲਾ ਦਿੱਤੇ ਆ ਤੇ ਹੁਣ ਸਟਾਰਟ ਕਰਕੇ ਇੱਕ ਵਾਰੀ ਮੈਂ ਦੇਖ ਲੈਣਾ ਕਿ ਜਿਹੜਾ ਇਧਰੋਂ ਪਹਿਲਾਂ ਜਿਹੜਾ ਧੂੰਆਂ ਲੀਕ ਕਰਦਾ ਸੀ ਉਹ ਤਾਂ ਨਹੀਂ ਕਰਦਾ ਪਹਿਲਾਂ ਸਟਾਰਟ ਕਰਕੇ ਉਹ ਦੇਖ ਲੈਂਦੇ ਆ ਪਹਿਲਾਂ ਇਹ ਸਾਈਡ ਤੋਂ ਇੱਥੋਂ ਬਹੁਤ ਧੂੰਆਂ ਆਉਂਦਾ ਸੀ ਤੇ ਇਹ ਜਿਹੜੀ ਪਿਛਲੀ ਸਾਈਡ ਇੱਥੋਂ ਵੀ ਬਹੁਤ ਧੂੰਆਂ ਆਉਂਦਾ ਸੀ ਪਹਿਲਾਂ ਹੁਣ ਲਗਭਗ ਬਿਲਕੁਲ ਠੀਕ ਆ ਤੇ ਜਿਹੜਾ ਮੇਨ ਲਾਇਸੈਂਸ ਤਾਂ ਨਹੀਂ ਧੂੰਆਂ ਇਹਦੀ ਆ ਰਿਹਾ ਹੁਣ ਜਿਹੜਾ ਢੋਲਕੀ ਕੱਸਣ ਵਾਲਾ ਪ੍ਰੋਸੈਸ ਉਹ ਹੋ ਗਿਆ ਪੂਰਾ ਤੇ ਜਿਹੜਾ ਲਾਇਸੈਂਸਰ ਵਾਲਾ ਪ੍ਰੋਸੈਸ ਵਾ ਹੁਣ ਲਾਇਸੈਂਸਰ ਦੇ 4 ਨਟ ਆ ਤੇ 24 ਨਟ ਲਾਇਸੈਂਸਰ ਤੇ ਕੱਸ ਦਿੰਦੇ ਆ ਤੇ ਇਸ ਤੋਂ ਬਾਅਦ ਜਿਹੜਾ ਇਹ ਢੋਲਕੀ ਤੇ ਲਾਇਸੈਂਸਰ ਸਭ ਕੁਝ ਕਲੀਅਰ ਹੋ ਜਾਣਾ ਤੇ ਹੁਣ ਲਾਇਸੈਂਸਰ ਕੱਸ ਦੇ ਦਿੱਤੇ ਆਪਾਂ
ਫਿੱਟ ਹੋ ਗਈ, ਲਾਇਸੈਂਸਰ ਦੋਨੇ ਚੀਜ਼ਾਂ ਫਿੱਟ ਕਰ ਦਿੱਤੀਆਂ। ਤੇ ਹੁਣ ਇਹਨੂੰ ਸਟਾਰਟ ਕਰਕੇ ਦੇਖਦੇ ਹਾਂ ਵੀ ਜਿਹੜਾ ਇਹਦਾ ਧੂੰਆਂ ਸੀ ਉਹ ਪ੍ਰੋਪਰ ਆ ਰਿਹਾ। ਇੱਧਰੋਂ ਉਹਦੇ ਤੋਂ ਚੈੱਕ ਕਰ ਲਿਆ ਸੀ ਨਹੀਂ ਆ ਰਿਹਾ, ਤੇ ਹੁਣ ਇਹਨੂੰ ਸਟਾਰਟਿੰਗ ਕਰਕੇ ਤੇ ਇੱਕ ਵਾਰੀ ਫਿਰ ਧੂੰਆਂ ਚੈੱਕ ਕਰ ਲੈਂਦੇ ਹਾਂ। ਤੇ ਉਸ ਤੋਂ ਬਾਅਦ ਇਹਦੀ ਜਿਹੜੀ ਹੈਗੀ ਆ ਬੋਨਟ ਬੰਦ ਕਰਕੇ ਇਹਨੂੰ ਫਿਰ ਸੈੱਟ ਤੇ ਲਾ ਦਾਂਗੇ। ਵੈਸੇ ਧੂੰਆਂ ਤਾਂ ਆਉਣੇ ਤੇ ਇੱਧਰੋਂ ਇਹਨੂੰ ਬੋਨਟ ਨੂੰ ਬੰਦ ਹੋਣੇ ਕਰਨਾ। ਧੂੰਆਂ ਤਾਂ ਬਸ ਚੈੱਕ ਕਰ ਲੱਗੇ ਨਾ ਓਏ ਨਹੀਂ ਦੇਖਦੇ ਆ। ਇਹਦੀ ਢੋਲਕੀ, ਲਾਇਸੈਂਸਰ ਸਭ ਦੱਸ ਕੇ ਇਹਦਾ ਬੋਨਟ ਬੰਦ ਕਰ ਦਿੱਤਾ ਟਰੈਕਟਰ ਦਾ। ਤੇ ਹੁਣ ਜਿਹੜਾ ਧੂੰਆਂ ਉਹ ਸਾਈਡ ਤੋਂ ਆਉਣ ਤੋਂ ਬੰਦ ਹੋ ਗਿਆ। ਤੇ ਬਾਕੀ ਜਿਹੜਾ ਕੰਮ ਸੀ ਇਹਦਾ, ਜਿਹੜੇ ਨਟ ਨੂਟ ਵੈਸੇ ਹੋਰ ਕੱਸਣ ਵਾਲੇ ਸੀ ਉਹ ਵੀ ਬਿਲਕੁਲ ਓਕੇ ਕਰ ਦਿੱਤੇ ਆ। ਤੇ ਟਰੈਕਟਰ ਹੁਣ ਉਹ ਸਾਈਡ ਤੋਂ ਬਿਲਕੁਲ ਓਕੇ ਆ। ਤੇ ਇਹਨੂੰ ਸੈਟਿੰਗ ਵੈਟਿੰਗ ਕਰਕੇ ਬਿਲਕੁਲ ਹੁਣ ਫਿਰ ਆਪਾਂ ਸਾਈਡ ਤੇ ਡੱਕ ਦੇਵਾਂਗੇ, ਕਿਉਂਕਿ ਸੀਜ਼ਨ ਆਉਣ ਵਾਲਾ ਵਾ ਤੇ ਉਹਦੀ ਚੰਗਿਆੜੇ ਨਿਕਲ ਸਕਦੇ ਸੀ। ਤੇ ਉਹਨੂੰ ਤਾਂ ਕਰਕੇ ਬਿਲਕੁਲ ਉਹਦੀ ਫਿਟਿੰਗ ਕਰਵਾ ਦਿੱਤੀ ਹੈ। ਤੇ ਠੀਕ ਹੈ ਜੀ, ਇਹ ਸੀ ਸਾਡਾ ਅੱਜ ਦਾ ਵਲੌਗ। ਤੇ ਹੋਪ ਕਰਦਾ ਕਿ ਤੁਹਾਨੂੰ ਸਾਡਾ ਅੱਜ ਦਾ ਵਲੌਗ ਚੰਗਾ ਲੱਗਿਆ ਹੋਊਗਾ। ਚੰਗਾ ਲੱਗਿਆ ਤਾਂ ਇੱਕ ਲਾਈਕ ਜ਼ਰੂਰ ਕਰਨਾ। ਤੇ ਟਰੈਕਟਰ ਬਿਲਕੁਲ ਓਕੇ ਕਰ ਦਿੱਤਾ ਹੈ।